पाकिस्तान पायलटी लाजवत के फतेह बुलायो लाज फतेह का धन्यवाद श्री कृष्ण सिंह जी का जिन्होंने गुरमत का जोड़ने की कोशिश की अखीर तक तुम लिया के दस है दो बच्चों ने आके दसिया मतलब है कि अगे जाना पिछे मुमकिन देखना यह गल सुन रहा समझ नहीं आ रही थी कि नहीं गल बिल्कुल ठीक है कि अगे बदलो है पिछे देखना नहीं तो मैं लगा यह गल नहीं बनती कई गुरु साहब कुछ होर कहते पे ने पिछे कुछ होर है पिछे नहीं देखना मतलब कुछ होर है जित मैं पढ़ता मैं पढ़ाया गया भविष्य ही दसते ने कि जीवन तीन पक्की है पास्ट भी है प्रेजेंट भी है फ्यूचर भी है कि आम तौर पे लोग मेरे वर्गे जो होते हैं उन्होंने दो ही काल प्यार ज्यादा रहता है एक पास्ट के नाम एक फ्यूचर के नाम पास्ट में हमेशा वो याद करते रहते हैं कितना मजा आता सी जब अभी छोटे होते सी फिर छोटा कहना कितना मजा आता सी अस उस भी छोटे होते सी फिर पूछो अगे जी कहना तेरा कितना मजा होगा जब बहुत अगे पहुंच जाना था जवान सी
तो मजा आ गया, वैकुंठ जी फिर मौका मिल जाए, मैं यूनिवर्सिटी पहुंच जावा, वैकुंठ जी फिर मौका मिल जाए, मैं कॉलेज पहुंच जावा, वैकुंठ जी फिर मौका मिल जाए, तो मैं स्कूल पहुंच जावा, फिर उतर के स्टार्टअप करा, मम्मी को तंग करा, पापा को तंग करा, टीचर के पीछे चौक मारा, मजा आ गया ना, साथियों बट एक गल याद रखना साडे सारेयां दे कोल इक चीज कॉमन ते है ही है ना जिहड़े आम तौर ते कहिंदा पर सारे इक्को चीज चाहुंदे ने जीवन दे विच सफलता चाहुंदे ना कि बच्चे मेरे चाहुंदे ने सफल हो जाइए इस चीज पढ़ाई दे एक कोई माता जी ने बैठे होंगे उसने सफल हो जाए साडे बच्चे पढ़ाई दे विच ते थोड़ा ना कि सफल हो जाइए असी इस चीज कि मेरी बच्ची नूं अच्छा घर मिल जावे मेरे पुत्र नूं अच्छा घर मिल जावे मेरे पुत्र नूं जॉब मिल जावे ते रोज भालदे आ ते सफलता ही बच्चे चारो बच्चे पचासी इस बच्ची ने 80% नंबर लेने, इस बच्ची ने 73% नंबर लेने, तो मैं 40% नंबर लेने, 85%, 80%, 73%, तो मेरे है 40%, तो मोहल्ला पूरा खुश, मेरे बोल रहे थे आप पेंट चले रहे ना क्या पेंट सी साला क्या पेंट है तो वो आल पेंट चले रहे ऐसी सारा पेंट खुश हो गया कि चार बच्चे साढ़े पेंट दे सी चारों पास हो गए तो कहते ना आओ चलिए बधाइयां भी दे आइए ते कोई मिठाइयां भी खा लिए कुछ ना कुछ ना खाण नूं मिलूगा मिठा च ते सब तों पहले पहुंचे ने साडी इस बच्ची दे घर जे 85% नंबर आए ने रोजा खटखटाया मम्मा ने दरवाजा खोलिया कहिंदे ने किधर है तुहाडी धी कहिंदे ओह कपड़े कमरे च पई आ मिल लो फिर जाके मोहल्ले वाले अंदर गए ने पिंड वाले अंदर गए ने ते आके की तकदे ने ते साडी बच्ची टिप टिप आंसू करके रो रही है आंसू रो रही होवे रो रही सी पूरा पिंड हंसी 85% नंबर लेके ते कुड़ी रो रही है टुटकी गई बच्चे कोई गल नहीं कोई गल नहीं कोई गल नहीं पीछे में लेता कितना कहते हम चलो बाहर चलिए जब रुंदा ही क्या हो बच्चा तो कितने क्या तो देख टाइम ला दे तुम्हें क्यों ले गई है बाहर आ गए कहते छोटो 85% नहीं तेरे नहीं खोया है तो रुंदी पे सी आप दूजी को चलिए दूजे नंबर आए सी 80% घर पहुंचे ने कमाल यह होया कि ਇਹਨਾਂ ਨੇ ਵੀ ਮੰਮੀ ਨੇ ਦਰਵਾਜ਼ਾ ਖੋਲਿਆ ਤੇ ਜਾ ਕੇ ਪੁੱਛਿਆ ਕੁੜੀ ਕਿੱਥੇ ਹੈ ਤੇ ਕੁੜੀ ਨੂੰ ਜਾ ਕੇ ਕੀ ਤੱਕਿਆ ਵੱਡਾ ਜਿਹਾ ਰੁਮਾਲ ਲੈ ਕੇ ਤੇ ਦੋਨੋਂ ਅੱਖਾਂ ਦਾ ਰੋਦੀ ਪਈ ਗਿਆ ਉਹ ਐਦਾਂ ਦਾ ਹੋਈ ਜਾਂਦੀ ਹੈ ਤੇ ਵਿਚਾਰੇ ਪਿੰਡਾਂ ਨੂੰ ਫਿਰ ਹੈਰਾਨ ਹੋ ਗਏ ਕਿ ਇਹ ਵੀ ਰੋਦੀ ਹੈ ਤੇਰੇ ਪੁੱਤਰ ਸ਼ਾਂਤ ਰੋਣਾ ਨਹੀਂ ਤੇ ਤੂੰ ਮੇਰੀ ਗੱਲ ਤੇ ਕਹਿੰਦੇ ਤੇਰੀ ਕਿਸਮਤ ਠੀਕ ਨਹੀਂ ਤੀਜੇ ਘਰ ਪਹੁੰਚੇ 73% ਨੰਬਰ ਆਏ ਸੀ ਕਹਿੰਦੇ ਇਤਨਾ ਕੁਝ ਨਾ ਕੁਝ ਨਸੀਬ ਹੋਵੇਗਾ ਤੇ ਉੱਥੇ ਹੋਰ ਹੈਰਾਨੀ ਹੋਈ ਬੱਚੀ ਨੇ ਕਾਫੀ ਟਾਵਲ ਫੜਿਆ ਤੋਲੀਆ ਫੜਿਆ ਤੇ ਕਾਜੂਬਾ ਫੜਿਆ ਤੇ ਜੋ ਜੋ ਦੀ ਰੋਈ ਹੈ ਦਾ ਲੱਗਿਆ ਹੈਰਾਨ ਨੇ ਕਹਿੰਦੇ ਵੀ ਰੋ ਰਹੀ ਹੈ ਤੇ ਕੋਈ ਪਾਰਟੀ ਨਹੀਂ ਮਿਲਦੀ ਤੇ ਹੁਣ ਕਹਿੰਦੇ ਕੀ ਕਰੀਏ ਤਿੰਨਾਂ ਨੂੰ ਲੋਨੇ ਦੇਖਿਆ ਇੱਕ ਸਿਆਣਾ ਬੰਦਾ ਪਿੰਡ ਦਾ ਕਹਿੰਦਾ ਹੈ ਓਏ 85 ਵਾਲੀ ਵੀ ਰੋ ਰਹੀ ਹੈ 80 ਵਾਲੀ ਵੀ ਰੋ ਰਹੀ ਹੈ 75 ਵਾਲੀ
ਫੀਲ ਹੋ ਰਹੀ ਹੈ ਕਹਿੰਦੇ ਚਲੋ ਚੱਲੀਏ ਘਰ ਹੁਣ ਕਿਤੇ ਨਹੀਂ ਜਾਣਾ ਕਹਿੰਦੇ ਇੱਕ ਰਹਿ ਗਿਆ ਪਰਮਜੀਤ ਸਿੰਘ ਉਹਦੇ ਘਰ ਵੀ ਚੱਲੀਏ ਕਹਿੰਦੇ ਉਹਨੇ ਤਾਂ ਹੋਰ ਵੀ ਚੱਕਰ ਪਾਤਾ ਹੋਣਾ ਉਹ ਏਦਾਂ ਹੀ ਨਾ ਰੋਂਦੀ ਸੀ ਇਹ ਰੁਮਾਲ ਨਾਲ ਰੋਂਦੀ ਸੀ ਉਹ ਰੁਮਾਲ ਨਾਲ ਟਾਵਲ ਨਾਲ ਰੋਂਦੀ ਸੀ ਤੇ ਪਰਮਜੀਤ ਸਿੰਘ ਤਾਂ ਰੋਈ ਲੈ ਕੇ ਰੋਂਦਾ ਹੋਣਾ ਉਹਦੇ ਘਰ ਨਹੀਂ ਜਾਣਾ ਸੀ ਸਾਰੇ ਨੇ ਫੈਸਲਾ ਕਰ ਲਿਆ ਅਸੀਂ ਨਹੀਂ ਜਾਣਾ ਪਰ ਇੱਕ ਬੰਦਾ ਬੜਾ ਪਿਆਰਾ ਸੀ ਉਹਨੇ ਪਿਆਰ ਨਾਲ ਕਹਿਤਾ ਕਹਿੰਦੇ ਇਸ ਕੁੜੀ ਨੂੰ ਵੀ ਰੋਂਦੇ ਵੇਖ ਲਿਆ ਕਿੱਦਾਂ ਦੀ ਲੱਗਦੀ ਹੈ ਉਹ ਦੂਜੀ ਨੂੰ ਵੀ ਰੋਂਦੇ ਵੇਖ ਲਿਆ ਕਿੱਦਾਂ ਦੀ ਲੱਗਦੀ ਹੈ ਉਹ ਤੀਜੀ ਨੂੰ ਵੀ ਰੋਂਦੇ ਵੇਖ ਲਿਆ ਕਿੱਦਾਂ ਦੀ ਲੱਗਦੀ ਹੈ ਜਦੋਂ ਅੱਜ ਪਰਮਜੀਤ ਸਿੰਘ ਦੇ ਘਰ ਜਾਂਦੇ ਆ ਤੇ ਉਹਨੂੰ ਵੀ ਦੇਖਦੇ ਆ ਉਹ ਰੋਂਦਾ ਹੈ ਕਿੱਦਾਂ ਦਾ ਲੱਗਦਾ ਹੈ ਸਾਡੇ ਘਰ ਵੀ ਪਹੁੰਚ ਗਏ ਦਰਜਾ ਖਟਖਟਾਇਆ ਤੇ ਸਾਡੇ ਬਾਪੂ ਜੀ ਨੇ ਦਰਜਾ ਖੋਲਿਆ ਤੇ ਸਾਰੇ ਆਏ ਕਹਿੰਦੇ ਹੈਰਾਨ ਹੋ ਗਏ ਕਿਉਂਕਿ ਆਪਾਂ ਨੂੰ ਭੰਗੜਾ ਪਾ ਰਹੇ ਸੀ ਨੱਚ ਰਹੇ ਸੀ ਟੱਪ ਰਹੇ ਸੀ ਤੇ ਬਾਪੂ ਕਹਿ ਰਿਹਾ ਸੀ ਪਾਸ ਹੋ ਗਿਆ ਨਾ ਤੇ ਪਾਸ ਹੋ ਗਿਆ ਉਹ 40% ਵਾਲਾ ਡਾਂਸ ਕਰ ਰਿਹਾ ਹੈ ਨੱਚ ਰਿਹਾ ਹੈ ਲੱਡੂ ਖਾ ਰਿਹਾ ਹੈ ਹੈ ਜੀ ਕਮਾਲ ਕਰਤਾ ਨਾ ਇੱਕ ਹੀ ਰੋਲੀ ਸੀ ਬੱਚੇ ਤੁਸੀਂ ਕਿਉਂ ਆਏ ਸਵਾਦ ਦੇਖੋ ਤੁਸੀਂ ਕਿਉਂ ਰੁਕੇ ਹੈ ਜੀ ਕਿਉਂ ਰੋਏ ਤੁਸੀਂ ਦੇਖੋ 85% ਨੰਬਰ ਆਏ ਹੁਣ ਰਿਪੋਰਟ ਉੱਤੇ ਵੱਡਾ ਵੱਡਾ ਲਿਖਿਆ ਹੁੰਦਾ ਲਿਖਿਆ ਮੈਂ 33% ਨੰਬਰ ਚਾਹੀਦੇ ਨੇ ਸਫਲ ਹੋਣ ਲਈ ਲਿਖਿਆ ਬਈ ਸਾਰੇ ਪੜ੍ਹੋ ਨਾ ਲਿਖਿਆ ਦਾ ਪੁੱਤਰ ਲਿਖਿਆ ਦਾ ਨਾ 33% ਸਫਲ ਹੋ ਜੀ ਨੰਬਰ ਚਾਹੀਦੇ ਨੇ 85% ਤਾਂ ਰੋਂਦੀ ਹੈ 80% ਤਾਂ ਰੋਂਦੀ ਹੈ 75% ਤਾਂ ਰੋ ਰਹੀ ਹੈ ਤੇ 40% ਵਾਲਾ ਟੱਪ ਰਿਹਾ ਨੱਚ ਰਿਹਾ ਤੇ ਕਿਉਂ ਵੀਜ਼ਾ ਦੀ ਸਿੰਪਲ ਠੀਕ ਇਹਨਾਂ ਨੂੰ ਸਫਲਤਾ ਮਿਲੀ ਪਰ ਸਫਲਤਾ ਨਹੀਂ ਮਿਲੀ ਕਿਉਂ ਕਿਉਂਕਿ ਇਸ ਬੱਚੀ ਨੇ ਸੋਚਿਆ ਸੀ ਮੇਰੇ 90% ਨੰਬਰ ਆਣੇ ਚਾਹੀਦੇ ਨੇ ਇਸ ਬੱਚੀ ਨੇ ਸੋਚਿਆ ਸੀ 80% ਨੰਬਰ ਆਣੇ ਚਾਹੀਦੇ ਨੇ ਇਸ ਬੱਚੀ ਨੇ ਸੋਚਿਆ ਸੀ ਮੇਰੇ ਵੀ 80% ਨੰਬਰ ਆਣੇ ਚਾਹੀਦੇ ਨੇ ਤੇ ਪਰਮਜੀਤ ਸਿੰਘ ਨੇ ਸੋਚਿਆ ਕਿ 35 ਵੀ ਆਵੇ ਤੇ ਗੁਜ਼ਾਰਾ ਹੋ ਜਾਏਗਾ ਚਲੋ ਚੱਲ ਜਾ ਚੁੱਕੇ ਨੇ ਤੇ ਮੈਂ ਸਫਲ ਹੋ ਗਿਆ ਅੱਜ ਮਾਫ ਕਰਨਾ ਠੀਕ ਹੈ ਬੇਟਾ ਇਹ ਗੱਲ ਸੀ ਨਾ ਤਦੀ ਰੋਈ ਸੀ ਨਾ ਆ ਬੈਠੀ ਹੋ ਰਹੀ ਹਾਂ ਬੈਠੋ ਬੈਠੇ ਨਾ ਤੇ ਮਾਫ ਜੇ ਕਰਨਾ ਕਿ ਇੱਥੇ ਪਰਮਜੀਤ ਸਿੰਘ ਦੇ ਹਾਲਾਤ ਸੀ ਕਿ 40% ਤਾਂ ਮਿੱਥਿਆ ਸੀ ਨਾ 40% ਤਾਂ ਮਿੱਥਿਆ ਸੀ ਨਾ ਅੱਜ ਮੈਂ ਸਾਰਿਆਂ ਨੂੰ ਕਹਿੰਦਾ ਕਿ ਇਸ ਗੱਲ ਦੀ ਆਵਾਜ਼ ਨੂੰ ਸੁਣਨ ਦੇ ਲਈ ਹੱਥ ਰੱਖ ਕੇ ਕਿਹੜਾ ਮਿਸ਼ਨਰੀ ਬਣ ਚੁੱਕਿਆ ਕਦੇ ਆਪਾਂ ਵੀ ਕੋਈ ਟੀਚਾ ਮਿਲਿਆ ਤੇ ਕੋਈ ਪ੍ਰਾਪਤ ਹੋਇਆ ਹੋਵੇ ਤੇ ਅਸੀਂ ਰੋਈ ਹੋਵੇ ਰੁੰਦੇ ਹੋਈਏ ਤੇ ਅਗਰ ਪ੍ਰਾਪਤ ਹੋ ਗਿਆ ਹੋਵੇ ਤੇ ਅਸੀਂ ਹੱਸਦੇ ਹੋਈਏ ਅਸੀਂ ਤਾਂ ਰੁੰਦੇ ਆ ਤੇ ਨਾ ਹੱਸਦੇ ਆ ਕਿਉਂਕਿ ਟੀਚੇ ਹੀ ਖਤਮ ਹੋ ਚੁੱਕੇ ਆ ਟੀਚੇ ਰੱਖਦੇ ਹੀ ਨਹੀਂ ਅੱਜ ਬੱਚੇ ਦਾ ਕਸੂਰ ਨਹੀਂ ਅੱਜ ਵੀ ਦਾ ਕਸੂਰ ਨਹੀਂ ਤੇ ਪੈਣ ਦਾ ਕਸੂਰ ਨਹੀਂ ਟੀਚੇ ਰੱਖਣੇ ਹੀ ਬੰਦ ਕਰ ਪਏ ਨੇ ਵੀ ਟੀਚੇ ਨੇ ਅਦਾ ਤਕਰਾਰ ਕਿ ਇਹ ਦੇਖਣਾ ਸੀ ਪਿੱਛੇ ਮੁੜ ਕੇ ਪਿਛਲੇ ਸਾਲ 40% ਰਹੇ ਨੇ ਕਿ ਸਾਰੀ 45 ਤੇ ਆਇਆ ਕਿ ਨਹੀਂ ਆਇਆ ਤਾਂ ਕਿ ਅਸਰ ਅਸੀਂ ਅਕਾ ਪ੍ਰੋਗਰਾਮ ਤੇ ਚੱਲੇ ਆ ਗਏ ਬਟ ਟੱਕਿਆ ਹੀ ਨਹੀਂ ਪਿੱਛੇ ਦੇਖਿਆ ਹੀ ਨਹੀਂ ਅੱਗੇ ਵੀ ਸੋਚਿਆ ਹੀ ਨਹੀਂ ਤੇ ਕੁੱਤੇ ਕਿੱਦਾਂ ਜੰਮੇ ਨੇ ਧੀਆਂ ਕਿੱਦਾਂ ਜੰਮੀਆਂ ਅਤੇ ਸਮਾਜਿਕ ਖੇਤਰ ਚ ਕਹੀਏ ਤੇ ਮੈਂ ਚੰਡੀਗੜ੍ਹ ਦਾ ਰਹਿਣ ਵਾਲਾ ਚੰਡੀਗੜ੍ਹ ਟਾਪ ਆਫ ਸਿਟੀ ਹੈ ਪਿੱਛੇ ਦਾ ਐਜੂਕੇਸ਼ਨ ਦਾ ਬੜੇ ਰੋਜ਼ ਬੱਚੇ ਆਉਂਦੇ ਨੇ ਤੇ ਮਾਂ ਕਹਿੰਦੀ ਹੈ ਡਾਕਟਰ ਬਣ ਜਾ ਪੁੱਤਰ ਤੂੰ ਕਹਿ ਰਿਹਾ ਤੂੰ ਇੰਜੀਨੀਅਰ ਬਣ ਜਾ ਤੇ ਬੱਚਿਆਂ ਨੂੰ ਕਿਹਾ ਉਹਨੇ ਪਿਆਰ ਨਾਲ ਪੁੱਛਿਆ ਨਾ ਬੱਚੋ ਡਾਕਟਰ ਬਣਨਾ ਇੰਜੀਨੀਅਰ ਬਣਨਾ ਕਹਿੰਦੇ ਅੰਕਲ ਬਿਲਕੁਲ ਹੀ ਬਣਨਾ ਤੇ ਕੀ ਕਰ ਰਿਹਾ ਚੰਡੀਗੜ੍ਹ ਕਹਿੰਦੇ ਘੁੰਮਣਾ ਹੈ ਮੇਰੇ ਪ੍ਰਾਪੇ ਕਦੀ ਐਸ ਤਰ੍ਹਾਂ ਦੇ ਮੈਂ ਕਿਉਂ ਐਸ ਤਰ੍ਹਾਂ ਦੇ ਕਹਿੰਦੇ ਚੰਡੀਗੜ੍ਹ ਕਦੇ ਵੇਖਿਆ ਹੀ ਨਹੀਂ ਸੀ ਅਸੀਂ ਤਾਂ ਬੜੀ ਦੂਰ ਦੂਰ ਰਹਿੰਦੇ ਸੀ ਹੁਣ ਆ ਕੇ ਲੇਖ ਦੇਖਾਂਗੇ ਸੁਣਿਆ ਸੀ ਸੈਕਟਰੀ ਦੇਖਾਂਗੇ ਪਿੱਛਾ ਲਿਖਾਂ ਉੱਤਰ ਧੁਆਂ ਕਰਦੇ ਆਂਗੇ ਸਵਾਲ ਹੋ ਗਿਆ ਮਜ਼ਾ ਆ ਗਿਆ ਤੈਨੂੰ ਪੁੱਛਦਾ ਉਹਨਾਂ ਨੂੰ ਕਿ ਤੁਸੀਂ ਡਾਕਟਰ ਨਹੀਂ ਬਣਨਾ ਤੁਸੀਂ ਇੰਜੀਨੀਅਰ ਨਹੀਂ ਬਣਨਾ ਇਹ ਹੈ ਤਾਂ ਉਤਰਾਂ ਦੇ ਨਾ ਉਹ ਜਵਾਬ ਦਿੰਦੇ ਨਹੀਂ ਬਣਨਾ ਮੈਂ ਕਿਉਂ ਨਹੀਂ ਬਣਨਾ ਕਹਿੰਦੇ ਬਾਪੂ ਨੇ ਨੂੰ ਤਕਲੀਫ ਸੀ ਤੇ ਬਾਪੂ ਖੁਦ ਕਿਉਂ ਨਹੀਂ ਬਣਿਆ ਇੰਜੀਨੀਅਰ ਕਹਿੰਦੇ ਬੇਬੇ ਨੂੰ ਨਹੀਂ ਤਕਲੀਫ ਸੀ ਤੇ ਡਾਕਟਰ ਖੁਦ ਕਿਉਂ ਨਹੀਂ ਬਣ ਗਈ ਮੈਨੂੰ ਕਿਉਂ ਬਣਾਉਂਦੀ ਹੈ ਅੰਤ ਪੈਦਾ ਵੀ ਨਹੀਂ ਹੋਏ ਤੇ ਸਾਡੇ ਲਈ ਨਿਕਲ ਲਿਆ ਡਾਕਟਰ ਬਣਾਵਾਂਗੇ ਤੇ ਕੁੜੀ ਹੋਈ ਮੁੰਡਾ ਹੋਇਆ ਤੇ ਇੰਜੀਨੀਅਰ ਬਣਾਵਾਂਗੇ ਇਹ ਮਿੱਥਿਆ ਕਿਸੇ ਲਈ ਦੂਜੇ ਲਈ ਆਪਣੇ ਲਈ ਮਿੱਥਿਆ ਅੱਜ ਹਾਲਾਤ ਸਾਡੇ ਦੇ ਹੀ ਨੇ ਅੱਜ ਹਾਲਾਤ ਇੰਨੇ ਵੱਧ ਚੁੱਕੇ ਨੇ ਕਿ ਇੰਨਾ ਮੀਡੀਆ ਇੰਨਾ ਪ੍ਰਚਾਰ ਇੰਨਾ ਪ੍ਰਸਾਰ 1984 ਦੇ ਵਿੱਚ ਵੀ ਆ ਗਿਆ ਕਿ ਜਦ ਕਿਹਾ ਜਾਂਦਾ ਸੀ ਕਿ ਦਰਬਾਰ ਸਾਹਿਬ ਤੋਂ ਕੀਰਤਨ ਦਾ ਪ੍ਰਸਾਰਣ ਜਿਹੜਾ ਕੀਤਾ ਜਾਵੇ ਤੇ ਨਹੀਂ ਹੁੰਦਾ ਪਿਆ ਸੀ ਧਰਮਯੁੱਧ ਜੋ ਚੱਲਿਆ ਸੀ ਧਰਮਯੁੱਧ ਦੇ ਵਿੱਚ ਇੱਕ ਇਹ ਵੀ ਪੁਆਇੰਟ ਸੀ ਕਿ ਦਰਬਾਰ ਸਾਹਿਬ ਦਾ ਕੀਰਤਨ ਜਿਹੜਾ ਹੈ ਉਹ ਪ੍ਰਸਾਰਿਤ ਹੋਣਾ ਚਾਹੀਦਾ ਹੈ ਔਰ ਰੇਡੀਓ ਤੇ ਆਣਾ ਚਾਹੀਦਾ ਹੈ ਇਹ ਇੱਕ ਮੁੱਦਾ ਸੀ ਇਸ ਮੁੱਦੇ ਤੇ ਧਰਮ ਵੀ ਉੱਤਰ ਲੱਗਾ ਸੀ ਕਿ ਜਿਸ ਦਿਨ ਦਰਬਾਰ ਸਾਹਿਬ ਦਾ ਕੀਰਤਨ ਸਾਡੇ ਬੱਚੇ ਸੁਣਨਗੇ ਸਾਡੇ ਕੰਨਾਂ 'ਚ ਪੈ ਜਾਵੇਗਾ ਲੋਕਾਂ ਦੇ ਕੋਲ ਇੰਨਾ ਰਸੂ ਇੰਨਾ ਰਿਸੋਰਸ ਨਹੀਂ ਹੈ ਕਿ ਦਰਬਾਰ ਸਾਹਿਬ ਦਾ ਸਤਰ ਰੋਜ਼ ਤੇ ਮਜਬੂਰ ਤੇ ਸਾਡੀ ਅਰਦਾਸ ਸੁਣਨ ਦਾ ਸਰ ਕਿੱਥੇ ਜਾਂਦੀ ਸੀ
प्रचार कर लिया, अगर आपसे चाक मारिए तो फिर कहा अगर पुत्र
कि पिछली बार जब वर्कशॉप की थी तो उसे सारे बच्चे बैठे सी, आज अगर आपको काम कि आज मैं बच्चे ना बोली बैठे सी, आज तक अगर बंदी पर आज काम को काम की हो गया कि आप पर पीछे जा रहे हैं, बैंक के पीछे जा रहे हैं, बस के पीछे जा रहे हैं, क्योंकि सारे बच्चे भी सारे पिछली बैठे। आज ए इंपॉर्टेंट है, आज किस तरह देख रहे हैं अपने आप को, अगर तो काम आज लोग जीवन देख रहे हैं एक अपना सक्षी रेणी, एक अपना पंथक रेणी, एज ए पंथ आज मेंबर ऑफ खालसा पंथ, मैं खालसा पंथ का मेंबर हां, ते बी के मेंबर ऑफ खालसा पंथ, ते गुरु नानक पाशन जो उपदेश दिता सी जन नानक तोर मंगे तिस गुरु सिक्की, जो आप जपे अपना नाम जपावे, ते मेरी तुक मार की दिती सी, ते किन्ना पर करता पया, किन्ना पर पीछे रह गया, किन्ना पर नेड़े आवा, यह है हां पुत्रा। ते आज असि इत्थे बैठे सी, आओ विचार करिए, सोचने की गल करिए, असि अगे वधन की गल करनी है, पर जे अगे वधना है ते अपने पिछे नूं नहीं भुलना, क्योंकि पिछे ने सानूं कुछ अच्छा ते कुछ माड़ा दित्ता है, जिहड़ा अच्छा दित्ता है उहनूं वधाउण की कोशिश करिए, जिहड़ा माड़ा दित्ता है उहनूं घटाउण की कोशिश करिए, तां ही प्राप्ति कुछ होवेगी ना, पर ना रखिया तां गल नहीं बणी। ते दूसरी गल इंपॉर्टेंट कि आउण वाला युग कितना ना बणदा पिआ, और याद रखना आउण वाले युग ते इहदी लोड़ देखियो असीं करदे पिआ, गुरुद्वारे को निकल के प्रभाव करने पड़ेंगे, कॉलेजेस जाना पड़ेगा, यूनिवर्सिटी जाना पड़ेगा, सर इतना ही अफसोस के भी होता है कि मिशनरी वीरा की क्लास लगी हो तो सानू 15-15 मिनट लेट करनी पैंदी, आ जाओ आ जाओ आ जाओ। मैं और गुरशरण सिंह जी कॉलेजेस विच यूनिवर्सिटीज लई, बैंकर लई, इंडस्ट्री डिपार्टमेंट लई, और बड़े बड़े अफसर लई, और पता नहीं कहे कहे कॉलेजेस थावां जाके प्रोग्राम करते हैं, लोग की सारी वेट करते हैं, किसी से वेट नहीं करते, और जब जाके गल करते हैं उसे गुरमत की गल करते हैं, वो सुनते हैं वो मिलते नहीं, तो आज असि इतने देखते हैं क्यों वो माहौल असि भी बना पाए। आज गुरुद्वारा साहब नाम के विच किसी गुरुद्वारा समाज में चैलेंज करना, आज यंगस्टर की गिनती करती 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 जा रही है, अगर प्रोग्राम एक क्वेश्चन मेरे मन चुक गया क्या यंगस्टर जो है गुरुद्वारा क्यों नहीं आ रहा, बिल्कुल छोटा बच्चा है ਉਹਦੀ ਦਾਦੀ ਨੂੰ ਨਾਨੀ ਲੈ ਕੇ ਆ ਰਹੀ ਹੈ, ਪਰ ਥੋੜਾ ਜਿਹਾ ਬੱਚਾ ਵੱਡਾ ਹੋ ਗਿਆ ਤੇ ਦਾਦੀ ਨੂੰ ਨਾਨੀ ਨੂੰ ਟਕਾਣ ਲੱਗ ਪਿਆ, ਮੇਰਾ ਹੋਮਵਰਕ ਬਹੁਤ ਪਿਆ, ਮੇਰਾ ਟਿਊਸ਼ਨ ਦਾ ਕੰਮ ਬਹੁਤ ਪਿਆ, ਮੈਂ ਕੱਲ੍ਹ ਜਾਣਾ, ਮੇਰਾ ਟੈਸਟ ਬਹੁਤ ਹੈ, ਫਿਰ ਦਾਦੀ ਤੇਰੀ ਕਿਹੜੀ ਸ਼ੂ ਕਰਦੀ ਹੈ, ਹਾਂ ਤੂੰ ਰੁਕ ਜਾ, ਇੱਕ ਵਾਰੀ ਛੱਡਦੀ ਹੈ, ਦੋ ਵਾਰੀ ਛੱਡਦੀ ਹੈ, ਤੇ ਉਸ ਬੱਚੇ ਨੂੰ ਲਾ ਵੀ ਪਾਉਂਦੀ, ਇਹ ਹੈ ਅਰਾਮ ਪ੍ਰੋਗਰਾਮ ਕਿ ਜਿਹੜਾ ਬੱਚਾ ਮੇਰੇ ਨਾਲ ਗੁਰਦੁਆਰਾ ਸਾਹਿਬ ਰੋਜ਼ ਆਉਂਦਾ ਪਿਆ ਸੀ, ਅੱਜ ਕਿਉਂ ਨਹੀਂ ਆਉਂਦਾ ਪਿਆ, ਇਹ ਸਮਝਦਾ ਹੈ ਔਰ ਖੜਾ ਹੈ, ਤੇ ਉੱਥੇ ਜਾਣਾ ਹੈ ਕਿ ਅੱਜ ਬੱਚਾ ਚਾਹੁੰਦਾ ਕੁਝ ਕੁਐਸਚਨ ਕਰਨਾ, ਇਹ ਮਨ ਵਿੱਚ ਸੰਕੇ ਸ਼ਬਦ ਵਿਚਾਰਦਾ ਉਹਨੂੰ ਵੱਡੇ ਹੁੰਦੇ ਨੇ ਕਿਹੋ ਜਿਹਾ ਕੰਪਿਊਟਰ ਹੱਥ ਉਹ ਨਹੀਂ ਚੱਲਦੇ ਕਿਉਂਕਿ ਉਹ
जो गुरु ग्रंथ साहब गुरु कहते हो ना